Dear students, from today onwards, I shall be taking some English classes and I shall try to teach you just basics of English and in a very easy manner under the theme English Made Easy. So I shall speak mixed language English and Punjabi. First of all, we shall discuss about article. Article ki hunda hai ga? A, an, ate the. Inna tinna nu assi article kehnde haan. Aur eh jehde articles ne actually eh determiners da hi ik hissa hunde han. Inna de vich jo a ate an han unnan nu assi indefinite article kehne haan te the nu assi definite article kehne haan. Ek gal hor samjhan wali hai ke an aur a jehde han eh one da hi chota roop han te ohi sense dinde han one wali bhave ke inu assi 1 2 3 jadon bolde haan odon assi eh nahi kehsde ke a 2 3 ya an 2 3 edda nahi use kar sakde lekin meaning inna da one de vich hi aunda hai. Is tarah the jehda hai eh this that these te those da chota roop ही मन्या जाता है भावें कि इहदी वरतों कुछ वक्री भी हुंदी है. तो अज आपां सब तो पहला ए और एन की वरतों देखनी है. इंग्लिश अल्फाबैट दे विच देयर आर 26 लैटरस 26 अक्षर हन जो इंग्लिश अल्फाबैट है जो वर्णमाला है उहदे विचों 5 जिहड़े हन उहनां नूं असीं वोवल्स कहिंदे आ और 21 जिहड़े हैं उन्होंने असी कॉन्सोनेंट्स कहने हैं. हिंदी पंजाबी दे विच इन्हां नूं स्वर अते व्यंजन कहा जाता है. भाव यह होया कि 5 साडे जिहड़े वॉल्स हैं ए ई आई ओ यू ते जिहड़े बाकी 21 रह गए वह हैं कॉन्सोनेंट्स. और हुण असी एक गल दा ध्यान यह रखना सब तो पहला एन की वरतों देखते हैं कि एन कित्थे लगता है. एन इज यूज्ड बिफोर ए सिंगुलर काउंटेबल नाउन. ये लिखा होगा एन इज यूज्ड बिफोर ए सिंगुलर काउंटेबल नाउन बिगनिंग विद ए वोवल साउंड. जिहड़ा वर्ड साउंड है उस नूं मैं कैपिटल भी किया होया है अंडरलाइन भी किया होया है और यह गल पक्के तौर पर याद रखनी है. जब विद्यार्थियों को कई बार पूछा जाता तो वह आम ही कह देते हैं कि जिथे जी वोवल लैटर लगे हों जे वर्ड के अगे उस दे अगे असी एन लाने जी तो बाकी अगे ए लाने. ये बिल्कुल नहीं कहना भुल के भी नहीं कहना क्योंकि असी लिखा हुआ लैटर नहीं देखना असी उहदी साउंड देखनी आ. इफ इट इज़ ए वोवल साउंड then we shall use an, otherwise we shall use a. और हुण इहदे नाल गल इह हुंदी हैगी आ कि भई सिंगुलर नाउन होवे और नाउन भी काउंटेबल होवे. काउंटेबल नाउन किहड़े हुंदे ने जिन्हां दे असीं सिंगुलर ते प्लूरल बना सकदे हां एक वचन ते बहुवचन बना सकदे हां. जे असीं नाउन की गल करिए तां देखो कॉमन नाउन हुंदा बॉय है गर्ल है स्टूडेंट है टीचर है चेयर है टेबल है इन्हां दे सारयां दे प्लूरल बनते ने गे अकाउंटेबल ने. लेकिन जे असी प्रोपर नाउन की गल करते हैं जिमें किसी शहर का नाँ असी कोई भी लै सकते हैं आगरा दिल्ली बॉम्बे ये अनकाउंटेबल आ इन्हां दा उस तरह प्लूरल नहीं बनता. या फिर असी किसी व्यक्ति का नाँ लईए किसी का भी किसी भी खास बुक का नाँ लें बुक जोड़ा है वह अपने आप काउंटेबल आ. लेकिन जे असी किसी बुक का खास का नाँ ले दिए तो दैट इज़ अनकाउंटेबल. इस तरह मटीरियल नाउनस होंगे ने वह भी अनकाउंटेबल ने. मिल्क भावें सिंगुलर आ लेकिन मिल्क का मिल्कस कोई नहीं बनता. वीट का वीट्स कोई नहीं बनता.
ਗੋਲਡ ਦਾ ਇਸ ਤਰ੍ਹਾਂ ਗੋਲਡਸ ਕੋਈ ਨਹੀਂ ਬਣਦਾ ਜਨਰਲ ਸੈਂਸ ਦੇ ਵਿੱਚ। ਤੋ ਇੱਦਾਂ ਅਸੀਂ ਐਬਸਟ੍ਰੈਕਟ ਨਾਊਨ ਜਿਹੜੇ ਹੈਗੇ ਨੇਗੇ, ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਓਨੈਸਟੀ ਹੈ, ਸਵੀਟਨੈਸ ਹੈ, ਗ੍ਰੇਟਨੈਸ ਹੈ, ਇਹਦਾ ਵੀ ਕੋਈ ਉਸ ਤਰ੍ਹਾਂ ਅਸੀਂ ਪਲੂਰਲ ਜਿਹੜਾ ਹੈ ਨਹੀਂ ਬਣਾ ਸਕਦੇ। ਸੋ ਸਿਰਫ ਕੋਮਨ ਨਾਊਨ ਔਰ ਕੁਲੈਕਟਿਵ ਨਾਊਨ ਹੁੰਦੇ ਨੇ, ਜਿਸ ਤਰ੍ਹਾਂ ਕਲਾਸ ਹੈ, ਆਰਮੀ ਹੈ, ਤੋ ਇਹਨਾਂ ਨੂੰ ਅਸੀਂ ਜ਼ਰੂਰ ਪਲੂਰਲ ਫੋਰਮ 'ਚ ਦੇਖ ਸਕਦੇ ਹਾਂ। ਸੋ ਅਸੀਂ ਵਰਡ ਜਿਹੜਾ ਹੈ ਸਾਡਾ ਨਾਊਨ ਜਿਹੜਾ ਹੈ ਸਿੰਗੂਲਰ ਹੋਵੇ, ਨੰਬਰ ਇੱਕ, ਕਾਊਂਟੇਬਲ ਹੋਣਾ ਚਾਹੀਦਾ, ਔਰ ਫਿਰ ਉਹ ਵੋਵਲ ਸਾਊਂਡ ਨਾਲ ਸ਼ੁਰੂ ਹੋਵੇ। ਭਾਵੇਂ ਹੋਇਆ, ਹੁਣ ਮੈਂ ਜੇ ਤੁਹਾਨੂੰ ਕੋਈ ਐਗਜ਼ਾਮਪਲ ਦੇਵਾਂ, ਜਿਵੇਂ ਅਸੀਂ ਕਹਿੰਦੇ ਹਾਂ ਐਲੀਫੈਂਟ, ਅਸੀਂ ਕਹਾਂਗੇ ਐਨ ਐਲੀਫੈਂਟ, ਇਹ ਵੋਵਲ ਸਾਊਂਡ ਹੈ। ਇਹਦਾ ਇੱਕ ਸੌਖਾ, ਤੁਹਾਨੂੰ ਬਹੁਤ ਸੌਖਾ ਫਾਰਮੂਲਾ ਮੈਂ ਦੱਸਦਾ ਕਿ ਪੰਜਾਬੀ ਦੇ ਵਿੱਚ ਸਿਰਫ ਤਿੰਨ ਲੈਟਰਸ ਵੋਵਲਸ ਨੇ, ਊੜਾ, ਆੜਾ, ਈੜੀ। ਤੁਸੀਂ ਕੀ ਕਰਨਾ ਕਿ ਕਿਸੇ ਵੀ ਵਰਡ ਨੂੰ ਜਿੱਥੇ ਏ ਐਨ ਲਾਉਣਾ, ਉਸ ਵਰਡ ਨੂੰ ਤੁਸੀਂ ਬੋਲ ਕੇ ਦੇਖ ਲਓ। ਜੇ ਤਾਂ ਪਹਿਲੀ ਸਾਊਂਡ ਊੜੇ, ਆੜੇ ਜਾਂ ਈੜੀ ਦੀ ਆਉਂਦੀ ਹੋਵੇ, ਉਹਦੇ ਅੱਗੇ ਐਨ ਲਾ ਦਿਓ। ਜੇ ਊੜੇ, ਆੜੇ, ਈੜੀ ਦੀ ਆਵਾਜ਼ ਨਹੀਂ ਆਉਂਦੀ, ਤਾਂ ਉਹਦੇ ਅੱਗੇ ਤੁਸੀਂ ਇਹ ਲਾਉਣਾ ਹੈਗਾ ਗਾ। ਆਹ ਦੂਸਰਾ ਮੈਂ ਲਿਖਿਆ ਸੀਗਾ ਇਸੇ ਗੱਲ ਨੂੰ ਕਲੀਅਰ ਕਰਨ ਦੇ ਲਈ ਕਿ ਏ ਇਜ਼ ਯੂਜ਼ਡ, ਏ ਨੂੰ ਅਸੀਂ ਐਕਚੁਲੀ ਅ ਬੋਲਦੇ ਹਾਂ, ਅ ਇਜ਼ ਯੂਜ਼ਡ। ਬਾਕੀ ਮੈਂ ਅੱਗੇ ਲਿਖਿਆ ਨਹੀਂ, ਉਹੀ ਗੱਲ ਆ ਕਿ ਬਿਫੋਰ ਏ ਸਿੰਗੂਲਰ ਕਾਊਂਟੇਬਲ ਨਾਊਨ ਬਿਗਨਿੰਗ ਵਿਦ ਏ ਕੌਨਸੋਨੈਂਟ ਸਾਊਂਡ, ਜਾਣੀ ਅਸੀਂ ਕੌਨਸੋਨੈਂਟ ਆਵਾਜ਼ ਦੇਖਣੀ ਆ, ਵਿਅੰਜਨ ਆਵਾਜ਼ ਦੇਖਣੀ ਆ। ਹੁਣ ਅਸੀਂ ਦੇਖੀਏ, ਇੱਕੋ ਵਰਡ ਦੇਖਦੇ ਹਾਂ, ਅਸੀਂ ਦੇਖਦੇ ਹਾਂ ਅੰਬਰੈਲਾ, ਇੱਕ ਅਸੀਂ ਦੇਖਦੇ ਹਾਂ ਯੂਨੀਵਰਸਿਟੀ, ਦੋਨੋਂ ਜਿਹੜੇ ਸ਼ਬਦ ਨੇ ਯੂ ਨਾਲ ਸ਼ੁਰੂ ਹੁੰਦੇ ਨੇ। ਹੁਣ ਅੰਬਰੈਲਾ ਦੇ ਅੱਗੇ ਤਾਂ ਐਨ ਲੱਗਣਾ ਗਾ, ਲੇਕਿਨ ਯੂਨੀਵਰਸਿਟੀ ਅੱਗੇ ਏ ਲੱਗਣਾ, ਹਾਲਾਂਕਿ ਸ਼ੁਰੂ 'ਚ ਤਾਂ ਦੋਨਾਂ ਦੇ ਉਹੀ ਲੈਟਰ ਆ ਨਾ, ਯੂ ਹੈਗਾ ਗਾ। ਤੋ ਅਸੀਂ ਕਦੇ ਵੀ ਐਨ ਯੂਨੀਵਰਸਿਟੀ ਨਹੀਂ ਕਹਿ ਸਕਦੇ, ਏ ਯੂਨੀਵਰਸਿਟੀ ਕਹਾਂਗੇ। ਕਾਰਨ ਪੁੱਛਿਆ ਜਾਵੇ, ਕਾਰਨ ਕੀ ਆ? ਕਾਰਨ ਬੜਾ ਸਪਸ਼ਟ ਆ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਯਈਆ ਯਾ ਦੀ ਆਵਾਜ਼ ਆਉਂਦੀ ਆ, ਯੂਨੀਵਰਸਿਟੀ। ਜੇ ਇਹਨੂੰ ਕਿਤੇ ਅਸੀਂ ਯੂਨੀਵਰਸਿਟੀ ਬੋਲਦੇ ਹੁੰਦੇ, ਤਾਂ ਇਹਦੇ ਅੱਗੇ ਵੀ ਐਨ ਲੱਗ ਜਾਣਾ ਸੀਗਾ। ਆਪਾਂ ਅੱਗੇ ਦੇਖੀਏ, ਐਲੀਫੈਂਟ, ਠੀਕ ਹੈ, ਐਨ ਐਲੀਫੈਂਟ, ਲੇਕਿਨ ਯੂਰੋਪੀਅਨ, ਈ ਯੂ ਆਰ ਓ ਪੀ ਈ ਏ ਐਨ, ਅਸੀਂ ਯੂਰੋਪੀਅਨ ਲਿਖ ਦਈਏ ਤਾਂ ਇਹ ਯੂਰੋਪੀਅਨ ਹੋਏਗਾ। ਅਸੀਂ ਲਿਖੀਏ ਐਸ ਡੀ ਓ, ਐਨ ਐਸ ਡੀ ਓ, ਐਨ ਐਮ ਐਲ ਏ, ਐਨ ਐਮ ਪੀ, ਐਨ ਐਮ ਸੀ, ਇਹ ਸਾਰਿਆਂ ਅੱਗੇ ਐਨ ਲੱਗੇਗਾ। ਲੇਕਿਨ ਜੇ ਇਹਦੀ ਫੁੱਲ ਫੋਰਮ ਕਰ ਦਈਏ, ਮੰਨ ਲਓ ਐਮ ਪੀ, ਐਨ ਐਮ ਪੀ, ਲੇਕਿਨ ਜੇ ਲਿਖ ਦਈਏ ਮੈਂਬਰ ਪਾਰਲੀਮੈਂਟ, ਤਾਂ ਉਹ ਬਣ ਜਾਏਗਾ ਏ ਮੈਂਬਰ ਪਾਰਲੀਮੈਂਟ। ਭਾਵ ਇਹ ਹੈਗਾ ਗਾ ਕਿ ਅਸੀਂ ਸਾਊਂਡ ਦੇਖਣੀ ਆ, ਜਿਹੜਾ ਰਿਟਨ ਲੈਟਰ ਹੈ ਉਹ ਨਹੀਂ ਦੇਖਣਾ, ਉਹਦੀ ਸਾਊਂਡ ਦੇਖਣੀ ਆ। ਅਗਰ ਊੜੇ ਆੜੇ ਈੜੀ ਦੀ ਆਵਾਜ਼, ਜਿਵੇਂ ਐਸ ਅ ਲੱਗ ਗਿਆ, ਸਭ ਤੋਂ ਪਹਿਲਾਂ ਲਿਖਿਆ ਭਾਵੇਂ ਐਸ ਸੀਗਾ, ਐਨ ਐਸ ਡੀ ਓ, ਇਸੇ ਕਰਕੇ ਅਸੀਂ ਲਾਇਆ। ਤੋ ਅਸੀਂ ਇਹ ਦੇਖਣਾ ਹੋਏਗਾ ਕਿ ਵੀ ਇਸ ਤਰ੍ਹਾਂ ਅਸੀਂ ਕਹਿੰਦੇ ਹੈਗੇ ਕਿ ਆਨੈਸਟ ਮੈਨ, ਅਨੈਸਟ, ਇਹਨੂੰ ਅਸੀਂ ਹੋਨੈਸਟ ਨਹੀਂ ਬੋਲਦੇ, ਆਨੈਸਟ, ਆਨੈਸਟ ਮੈਨ ਬੋਲਿਆ ਤਾਂ ਐਨ ਆਨੈਸਟ ਮੈਨ। ਅਸੀਂ ਕਹਿੰਦੇ ਹਾਂ ਆਈ ਸ਼ੈਲ ਕਮ ਬੈਕ ਇਨ ਡੈਸ਼ ਆਰ, ਇਨ ਐਨ ਆਰ, ਐਚ ਓ ਯੂ ਆਰ ਅਸੀਂ ਕਿਹਾ, ਲੇਕਿਨ ਉਹਦੇ ਅੱਗੇ ਅਸੀਂ ਐਨ ਲਾਇਆ। ਸੋ ਇਹਦਾ ਭਾਵ ਇਹ ਹੋਇਆ ਕਿ ਅਸੀਂ ਫਸਟ ਦੇਖਣੀ ਹੈਗੀ ਹੈ ਕਿ ਕੀ ਸਾਊਂਡ ਹੈ, ਔਰ ਉਸ ਦੇ ਮੁਤਾਬਕ ਫਿਰ ਅਸੀਂ ਡਿਸਾਈਡ ਕਰਨਾ ਕਿ ਅਸੀਂ ਕੀ ਲਾਉਣਾ ਹੈਗਾ ਗਾ। ਤਾਂ ਇਹਦੇ ਨਾਲ ਸਾਡੀਆਂ ਸਾਰੀਆਂ ਗਲਤੀਆਂ ਜਿਹੜੀਆਂ ਹਨ ਏ ਅਤੇ ਐਨ ਦੀਆਂ, ਅਗਰ ਅਸੀਂ ਤਿੰਨ ਚੀਜ਼ਾਂ ਦਾ ਧਿਆਨ ਕਰ ਲਈਏ, ਸਿੰਗੂਲਰ ਨਾਊਨ ਦੇਖੀਏ, ਕਾਊਂਟੇਬਲ ਦੇਖੀਏ, ਔਰ ਨਾਲ ਉਹਦੀ ਸਾਊਂਡ ਦੇਖ ਲਈਏ। ਅੱਗੇ ਮੈਂ ਦੋ ਸ਼ਬਦ ਲਿਖੇ ਨੇ, ਵਰਡਸ ਕੰਟੇਨਿੰਗ ਆਲ ਵਾਊਲਸ, ਜਿਨ੍ਹਾਂ ਦੇ ਵਿੱਚ ਪੰਜੋ ਦੇ ਪੰਜੋ। ਇਹ ਕਈ ਵਾਰੀ ਕੋਈ ਕੁਇਜ਼ ਹੁੰਦੀ ਆ, ਕਈ ਵਾਰੀ ਅਦਰਵਾਈਜ਼ ਤੁਹਾਨੂੰ ਕੋਈ ਪੁੱਛੇ ਕਿ ਵੀ ਕੋਈ ਇਹੋ ਜਿਹੇ ਵਰਡਸ ਹੈਗੇ ਨੇ, ਇਹੋ ਜਿਹਾ ਵਰਡ ਹੈ ਜਿਹਦੇ ਵਿੱਚ ਪੰਜੋ ਦੇ ਪੰਜੋ ਵਾਊਲ ਲੈਟਰਸ ਆਉਂਦੇ ਹੋਣ। ਐਜੂਕੇਸ਼ਨ, ਹੁਣ ਤੁਸੀਂ ਦੇਖੋ ਐਜੂਕੇਸ਼ਨ ਦੇ ਵਿੱਚ ਪੰਜੋ ਆ ਜਾਂਦੇ ਨੇ, ਈ ਯੂ ਏ ਆਈ ਓ, ਪੰਜੋ ਆ ਗਏ, ਨੋਟ ਕਰ ਲਿਓ। ਇਸ ਤਰ੍ਹਾਂ ਬਿਹੇਵੀਅਰ ਦੇ ਵਿੱਚ ਅਸੀਂ ਦੇਖਦੇ ਹਾਂ ਬੀ ਈ ਐਚ ਏ ਵੀ ਆਈ ਓ ਯੂ ਆਰ, ਜਾਣੀ ਈ ਏ ਆਈ ਓ ਯੂ, ਇਹਦੇ ਵਿੱਚ ਵੀ ਅਸੀਂ ਦੇਖਿਆ ਕਿ ਆਲ ਦਾ ਫਾਈਵ
ਵੋਵਲ ਲੈਟਰ ਜਿਹੜੇ ਹੈਗੇ ਨੇ ਉਹ ਆ ਜਾਂਦੇ ਨੇ। ਇਸੇ ਤਰ੍ਹਾਂ ਕਈ ਵਾਰ ਸਾਨੂੰ ਇਹ ਵੀ ਪੁੱਛ ਲਿਆ ਜਾਂਦਾ ਕਿ ਕੋਈ ਐਸਾ ਸੈਂਟੈਂਸ ਹੈ ਜਿਹਦੇ ਵਿੱਚ ਆਲ ਦਾ 26 ਲੈਟਰਸ ਪੂਰੇ ਦੇ ਪੂਰੇ 26 ਲੈਟਰਸ ਆਉਂਦੇ ਹੋਣ। ਯੈਸ ਹੈ, ਕਿਹੜਾ ਹੈ? ਕੁਇਕ ਬਰਾਊਨ ਫੌਕਸ ਜੰਪਸ ਓਵਰ ਦਾ ਲੇਜ਼ੀ ਡੋਗ। ਅਗੇਨ ਆਈ ਰਿਪੀਟ, ਕੁਇਕ ਬਰਾਊਨ ਫੌਕਸ ਜੰਪਸ ਓਵਰ ਦਾ ਲੇਜ਼ੀ ਡੋਗ। ਇਹਦੇ ਵਿੱਚ ਆਲ 26 ਆ ਜਾਂਦੇ ਨੇ, ਭਾਵੇਂ ਕਿ ਇੱਕ ਦੋ ਰਿਪੀਟਡ ਤਾਂ ਹੈਗੇ ਨੇ, ਲੇਕਿਨ ਸਾਰੇ ਦੇ ਸਾਰੇ 26 ਲੈਟਰਸ ਜਿਹੜੇ ਹਨ ਉਹ ਇਹਦੇ ਵਿੱਚ ਆ ਜਾਂਦੇ ਨੇ। ਤੁਸੀਂ ਇਹਦੀ ਰਿਵੀਜ਼ਨ ਕਰਨੀ ਹੈਗੀ ਆ, ਵੱਖ ਵੱਖ ਥਾਵਾਂ 'ਤੇ ਦੇਖਣਾ ਹੈ, ਪੜ੍ਹਨਾ ਹੈ ਕਿ ਕਿੱਥੇ ਅਸੀਂ ਕੀ ਲਾਉਣਾ ਹੈ। ਭਾਵ ਜੇ ਅਸੀਂ ਦੇਖਦੇ ਹਾਂ ਕਿ ਹੀ ਰੀਡਸ ਇਨ ਡੈਸ਼ ਯੂਨੀਵਰਸਿਟੀ, ਅਸੀਂ ਕਹਾਂਗੇ ਇਨ ਏ ਯੂਨੀਵਰਸਿਟੀ। ਬਿਲਕੁਲ ਨਿਸ਼ਚਿੰਤ ਹੋ ਕੇ ਆਵਾਜ਼ ਦੇਖ ਲੈਣੀ ਆ, ਸਾਊਂਡ ਦੇਖ ਲੈਣੀ ਆ। ਦਿਸ ਇਜ਼ ਇੰਪੋਰਟੈਂਟ। ਭੁੱਲ ਕੇ ਵੀ ਨਹੀਂ ਕਹਿਣਾ ਕਿ ਜਿੱਥੇ ਵੋਵਲ ਲੈਟਰ ਲੱਗਿਆ ਹੋਵੇ ਉੱਥੇ ਐਨ ਲਾਉਣਾ, ਇਹ ਨਹੀਂ ਕਹਿਣਾ ਕਦੇ ਵੀ। ਤਾਂ ਅਸੀਂ ਸਿਰਫ ਸਾਊਂਡ ਦੇਖ ਕੇ ਉਹਦੇ ਮੁਤਾਬਕ ਲਾਉਣਾ ਹੈਗਾ ਗਾ। ਥੈਂਕ ਯੂ ਵੈਰੀ ਮੱਚ।